वाहिगुरु जी का खालसा, वाहिगुरु जी की फतेह। स्वागत है प्रोग्राम इतिहास के पन्नों के विच देश विदेश की संगत का। सो अज दे इस प्रोग्राम दे विच गलबात करांगे भाई मनी सिंह जी दे उत्ते, क्योंकि अज समुची दुनिया दे विच वास्ता सिख भाईचारा उन्हां दा शहीदी दिहाड़ा मना रहा है। भाई मनी सिंह पंथ दी ओह महान शख्सियत सन जिन्हां दा बंध बंध कट के उन्हां नूं शहीद किया गया। सो अज दे प्रोग्राम इतिहास के पन्नों के विच सरदार जसबीर सिंह जी पट्टी, भाई मनी सिंह जी के जीवन के संबंध में समुची गलबात जिहड़ी आ देश विदेश दीआं संगतां दे नाल सांझी करनगे। सो आओ सब तो पहला उन्हां नाल फतेह की सांझ पाउंदे आ ते प्रोग्राम की शुरुआत करदे आ। पट्टी साहब, वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। जी पट्टी साहब, प्रोग्राम इतिहास के पन्नों के विच तुहाडा स्वागत है। सब तो पहला भाई मनी सिंह जी के संबंध में पहला सवाल दे विच मैं जानना चाहूँगा कि भाई मनी सिंह जी का जन्म जिहड़ा आ ओह कदों हुंदा आ ते उन्हां दे माता पिता जी कौन सन, उन्हां दा नाम की सी? सिख पंथ दे विच जी अदुत्ती शहादत दे प्रतीक जी भाई मनी सिंह जी जी, जिन्हां दी शहादत दी किते होर मिसाल दुनिया भर च नहीं किते मिलदी जी। ते उन्हां दा जन्म 1644 ईस्वी दे विच जी भाई माई दास जी जी ते माता मदरी जी, मदरी बाई दे जिहड़े सी कुखों पिंड अलीवाल जिला मुजफ्फरगढ़ जी मुल्तान च होया सी जी। और बचपन तो ही काफ़ी सुहिरद और बाणी वाले पास लगे हुए सन जी। तो उन्होंने पिता जी जिहड़े सी ओह गुरु घर के प्रेमी सी जी। माता जी भी बाणी नाल जुड़े सन ते बाणी नाल काफ़ी लगाव सी, जिहदे करके वह 12 भरा सन जी। तो उन्होंने सारे भरा जिहड़े सी इसे पास लगे सन जी। पट्टी साहब, भाई मनी सिंह जी दे तुसीं पिता जी की गल की कि उन्हां दी लिव जिहड़ी आ गुरु वाले पासे लगी सीगी, भाई मनी सिंह जी की लिव किवें गुरु वाले पासे लगी ते इह किन्ने भैण भरा सन? इन्हां बड़े भरा ते गल की जी, ये 12 भरा सन ते 12 दे 12 जिहड़ी सी सिख पंथ दी भैण कोई नहीं सी, भैण नहीं सी जी। ते 12 दे 12 ही इह शहादत दित्ती अपनी जी। और भाई मनी सिंह 13 साल की उम्र के कीरतपुर अपने पिता जी के नाल भाई माई दास जी नाल गए सी जी, 8वें पातशाह श्री गुरु हरि सिंह पातशाह के कोल जी। तो उतों वेख के जाके इन्ने प्रभावित होए भी नहीं भी मैनू तुसीं इत्थे ही छड़ जाओ जी। ये फिर 2 साल उत्थे ही रहे, 2 साल इन्हां ने गुरु घर की सेवा जिहड़ी सी लंगर के जूठे भांडे मांजने जी, लंगर तैयार करना ते वरतौना जी, ते गुरु घर की सफाई करनी, ना आप मंग के सेवा नहीं सी, मैंने सेवा दी जा जी। ते इन्हां 2 साल डट के सेवा की, ते गुरु साहब इन्हां दी सेवा तो बड़े प्रसन्न सी भी ये जिहड़ा मुंडा नवा आया। केड़े केड़े गुरु साहबां दे नाल इन्हां ने सेवा निभाई है? ये 4 गुरु साहब ने रहे ने जी, गुरु हर राय साहब नहीं रहा जी, गुरु हरकृष्ण साहब ने भी रहा जी, गुरु तेग बहादुर साहब ने रहा, गुरु गोबिंद सिंह नाल रहे ने। सेवा किवें दी करया करदे सन उत्थे? सेवा सेवा मेन जिहड़ी पहली शुरू की जी उन्होंने यही की, दस्सदे मैं तुहानू भी लंगर की सेवा करनी जी, जूठे बर्तन साफ करने जी, गुरु घर की सफाई की सेवा करनी, तो गुरु घर की गुरु साहब की सेवा तो करनी करनी, जो हुक्म हो गया करना जी। तो 8वें पातशाह इन्होंने सेवा तो बड़े प्रभाव सन भी ये बंदा बड़ी लिव भी लगी है, बाणी च लिव भी लगी है, पढ़ना लिखा भी जानता वा जी, और ये तो उन्होंने बड़िया आसा सी जी। तो 15 साल की उम्र के आए ने, तो उन्होंने शादी हो गई 15 साल की उम्र जी, सीता देवी बीबी सी जी, जिन्हें उन्हें शादी फिर उन्होंने परिवार के सीता देवी उन्होंने जो परिवार से लक्की शाह बनजारा जी, जिन्हां ने गुरु साहब का सीस ते 9वें पातशाह का जिहड़े सी शीश जिहड़ा शीशगंज जिथे गुरुद्वारा बनिया अज्ज जी जी दिल्ली दे विच, दिल्ली दे विच उत्थों लिया के जिथे शीश किया गया सी ते अपने मकान नूं अग ला दित्ती सी आ के जिथे काबू गुरुद्वारा अज्ज। लक्की शाह बनजारा जी दी बेटी सी जी, जिहड़ी माता सीता देवी सीगी जी, उहनां नाल शादी होई सी। ते इन्हां दे शादी तो बाद दे विच संतान की गल करिए तां किन्नियां संतानां सन? इन्हां दे 7 बेटे सी जी, इन्हां दे 12 भरा सी ते 7 बेटे इन्हां दे जी। 19 जी पंथ दे लिखे लगे सी, गुरु घर की सेवा च लगी सी, सारयां ने शहादतां प्राप्त कीतीआं सी जी।
कोई अपनी मौत नहीं सी मरिया भी कुदरती मौत मरिया सारे ने गुरु घर की सेवा करदे शहादत प्राप्त की असी जी सत्त बेटे सी इन्हां दे जी बट्टी साहब जिवें असी पहलां गल कर रहे सीगे कि भाई मनी सिंह होर ने वक् वक् गुरु साहबाना दे नाल भी रहे आ उन्हां दे नाल सेवा भी निभाई आ इन्हां ने किसी जंग दे विच भी जिहड़ा आ ओह हिस्सा लिया भाग लिया आ गुरु साहब दे नाल गुरु गोबिंद सिंह जी ने जी पहली जंग से जो आनंदपुर के किले में घिरया पाया भाई मनी मनीदास जी उन्होंने जी भाई मनी सिंह जी नाल सी जी और इन्होंने सत्तां बेटिया ने जी गुरु साहब तो अमृत अमृतपान करके सिंह सज्जे से जी चोला पाया सी फिर कृपानधारी हुए सब कुछ हो जो पहली जंग जो कला छड़िया उदो गुरु साहब के नाल सन तो गुरु साहब ने जदों सरसा नदी को पार करद्या विछोड़ा पैंदा ते माता जी नाल जी उस टाइम ते गुरु जी ने अपने महलों नाल भेज के ते दिल्ली भेज दिता सी जी ते इन्हां दी सेवा लगी सी तुसी दिल्ली जाओ ते दिल्ली जाके सेवा करो लेकिन जदों गुरु गोबिंद सिंह जी तलवंडी साहब होके पुजे ने जी इन्हां नूं फिर उत्थे बुला लिया गया सीगा जी उत्थे उन्हां की काज कीता ओह अगले सवाल च गल करांगे जी जिवें गल करिए भाई मनी सिंह दी तां सिख पंथ दे विच एकता की गल करिए एकता रखने वास्ते भी भाई मनी सिंह होरां दे वल्लों कुछ उपराले जिहड़े आ उह कीते गए जिस तरह अज साडे अकाली दल कुकड़न लई लड़दे ने जी जहदर लई लड़दे ने जी आधारहीन लई लड़दे ने जी गुरद्वारां दी लड़ाइयां हुंदियां ने कब्जियां दियां जी उस टाइम ते तत् खालसा ते बंधाई खालसा भी गुरद्वारे दे कब्जे नूं लै के एक दूजे नाल लड़ाइयां लड़दे सी जी तो भाई मनी सिंह होरी जिहड़े सी उस टाइम ते हैड ग्रंथी दरबार सिंह लाए गए सी ग्रंथी लाए गए सी हैड तों गांधी छोड़ो जी ग्रंथी लाए गए सी ते इहनां कोल चार्ज जहदर अकाल तख्त दा वी रहा जी उस टाइम ते बड़ी सूझ बूझ नाल इन्हां ने बंधाई खालसा ते तत् खालसा दे आगू नूं बुला के दोवां च एकता करवाई सी जी और उहदी एकता तो होण तो बाद फिर जिहड़ा खालसा पंथ सी उहने तरक्की की बड़ी तरक्की की उत्थों ही फिर मुड़ के गांह अगे चलदी है ते जिहड़ियां ओह मिसलां दे मुंड पाईदे ने जी इस करके जिहड़ी भाई मनी सिंह सी बड़े स्याणे सुलझे ते बड़े मिठ बोलड़े जी गुरबाणी दे ज्ञाता ते बड़ा कुछ करदे सी ओह जी लेकिन मैं सोचदा भी जिन्नी कुरबानी उहनां कीती आ उहदी जिन्नी कुरबानी आपां कह लईए पी ईसाई मत दे विच कह लईए ਉਹ ਜਿਸ਼ੂ ਮਸ਼ੂ ਦੀ ਗੱਲ ਕਰਦੇ ਆ ਵੀ ਉਹਨਾਂ ਦੇ ਕਿਹੜੇ ਠੁੱਕ ਦਿੱਤੇ ਗਏ ਸੀ ਜੀ ਅਤੇ ਇਹ ਭਾਈ ਮਨੀ ਸਿੰਘ ਸੀ ਜਿਹਨਾਂ ਕਹਿਤਾ ਸੀ ਵੀ ਨਹੀਂ ਜਿਹੜੇ ਮੇਰਾ ਬੰਦ ਬੰਦ ਕੱਟ ਕੇ ਦੀ ਗੱਲ ਕਰਦਾ ਨਾ ਗੁੱਟ ਨਹੀਂ ਇੱਥੋਂ ਪੋਟੇ ਤੋਂ ਕੱਟ ਜੀ ਪੋਟੇ ਤੋਂ ਕੱਟਦਿਆਂ ਕੱਟਦਿਆਂ ਜਿਹੜਾ ਸੀ ਆਪਣੀ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਸ਼ਹੀਦ ਸ਼ਹਾਦਤ ਦਿੱਤੀ ਸੀ ਉਹਨਾਂ ਨੇ ਜੀ ਜਿਸ ਕਰਕੇ ਇਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਸਿੱਖ ਪੰਥ ਵਿੱਚ ਲਾ ਦਿੱਤੀ ਔਰ ਇਹਦੇ ਤੋਂ ਮੈਂ ਸੋਚਦਾ ਵੀ ਸਾਡੇ ਜੇ ਅੱਜ ਦੇ ਜਥੇਦਾਰ ਜੀ ਉਹਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਆ ਜੀ ਅੱਜ ਦੇ ਜਹਿਦਰ ਗੁਲਾਮ ਹੋਏ ਬੈਠੇ ਨੇ ਜੀ ਸੌਦਾ ਸਾਧ ਨੂੰ ਮਾਫੀ ਦਿੰਦੇ ਨੇ ਸਾਡਾ ਨਾਨਕਸ਼ਾਹੀ ਕੈਲੰਡਰ ਚੇਂਜ ਕਰ ਦਿੰਦੇ ਨੇ ਇੱਕ ਸਿਆਸੀ ਧਿਰ ਦੇ ਕਹਿਣ ਦੇ ਉੱਤੇ ਜੀ ਇਸ ਕਰਕੇ ਮੈਂ ਕਿਹਾ ਜੇ ਅੱਜ ਕਿਤੇ ਸਾਡੇ ਜਥੇਦਾਰ ਜਿਹੜੇ ਨੇ ਸਾਡੇ ਆਗੂ ਨੇ ਧਾਰਮਿਕ ਆਗੂ ਜੇ ਅੱਜ ਭਾਈ ਮਨੀ ਸਿੰਘ ਜੀ ਜਿਹੜੀ ਅੱਜ ਜਿਹੜੀ ਸਵੇਰ ਚੜ੍ਹੀ ਹੋਊਗੀ ਜੀ ਮੈਂ ਸੋਚਦਾ ਵੀ ਜੇ ਕਿਤੇ ਤੁਸੀਂ ਸਵੇਰੇ ਉੱਠ ਕੇ ਜੀ ਸੂਰਜ ਵੱਲ ਮੂੰਹ ਕਰਕੇ ਵੇਖਦੇ ਤਾਂ ਤੁਹਾਨੂੰ ਉਹ ਮਹਿਸੂਸ ਹੁੰਦਾ ਵੀ ਅੱਜ ਦਿਨ ਸੁਬਾਹ ਦਿਨ ਸੀ ਸੁਬਾਹ ਦਿਨ ਚੜ੍ਹਿਆ ਸੀਗਾ ਜੀ ਜਿਸ ਨੇ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ ਜੀ ਅਤੇ ਮੈਂ ਇਹੋ ਹੀ ਅਪੀਲ ਕਰੂੰਗਾ ਆਪਣੇ ਲੀਡਰਾਂ ਨੂੰ ਆਪਣੇ ਧਾਰਮਿਕ ਆਗੂਆਂ ਨੂੰ ਵੀ ਅੱਜ ਦੇ ਦਿਨ ਹੀ ਘੱਟੋ ਘੱਟ ਪ੍ਰਣ ਕਰ ਲਓ ਵੀ ਅਸੀਂ ਭਾਈ ਮਨੀ ਸਿੰਘ ਦੇ ਜਿਹੜੀ ਆ ਉਹ ਸਿਧਾਂਤਾਂ 'ਤੇ ਪਹਿਰਾ ਦੇਣਾ ਵਾ ਜੀ ਉਹਦੀਆਂ ਅਸੀਂ ਜਿਹੜੀਆਂ ਕੀਤੀਆਂ ਸੰਕਲਪ 'ਤੇ ਪਹਿਰਾ ਦੇਣਾ ਵਾ ਜੀ ਲੜਾਈ ਝਗੜੇ ਬੰਦ ਕਰਾਉਣੇ ਆ ਅਤੇ ਜੇ ਆਪ ਹੀ ਤੁਸੀਂ ਲੜੀ ਜਾਓਗੇ ਤਾਂ ਫਿਰ ਕੀ ਕਰੋਗੇ ਅੱਜ ਜਿਹਦਰ ਗੁਲਾਮ ਹੋਏ ਬੈਠੇ ਨੇ ਉਹਨਾਂ ਨੂੰ ਅੱਜ ਗੁਲਾਮੀ ਦਾ ਰੱਸਾ ਲਾ ਕੇ ਇੱਕ ਪਾਸੇ ਸੁੱਟ ਕੇ ਅਤੇ ਕੌਮ ਦੀ ਸੇਵਾ 'ਚ ਲੱਗਣਾ ਚਾਹੀਦਾ ਜੀ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਪੰਥ ਦੀ ਮਹਾਨ ਸ਼ਖਸੀਅਤ ਭਾਈ ਮਨੀ ਸਿੰਘ ਜੀ ਦੇ ਜੀਵਨ ਦੇ ਉੱਤੇ ਗੱਲਬਾਤ ਕਰ ਰਹੇ ਹਾਂ ਕਿਉਂਕਿ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਸਮੁੱਚੀ ਦੁਨੀਆ ਦੇ ਵਿੱਚ ਵਸਦਾ ਸਿੱਖ ਭਾਈਚਾਰਾ ਅਤੇ ਨਾਨਕ ਨਾਮਲੇਵਾ ਸੰਗਤ ਮਨਾ ਰਹੀ ਹੈ ਭਾਈ ਮਨੀ ਸਿੰਘ ਪੰਥ ਦੀ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਦੇ ਸੰਬੰਧ ਵਿੱਚ ਸੁੰਦਰ ਵਿਚਾਰਾਂ ਦੀ ਸਾਂਝ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਸਰਦਾਰ ਜਸਬੀਰ ਸਿੰਘ ਜੀ ਪੱਟੀ ਕਰ ਰਹੇ ਨੇ ਸੋ ਹੁਣ ਤੱਕ ਦੀ ਸਮੁੱਚੀ ਗੱਲਬਾਤ ਦੇ ਵਿੱਚ ਅਸੀਂ ਸੁਣਿਆ ਕਿ ਭਾਈ ਮਨੀ ਸਿੰਘ ਜਿਹੜੇ ਆ ਉਹ ਕਿੰਨਾ ਕਿੰਨਾ ਗੁਰੂ ਸਾਹਿਬਾਨਾਂ ਦੇ ਨਾਲ ਰਹਿ ਉਹਨਾਂ ਨੇ ਕਿਹੜੀ ਕਿਹੜੀ ਜੰਗ ਦੇ ਵਿੱਚ ਹਿੱਸਾ ਲਿਆ
ते किवें उन्हां ने पंथक एकता रखण वास्ते भी कई कार्य जिहड़े आ ओह कीते। सो अगे सरदार जसबीर सिंह जी पट्टी होरां तों जाणांगे कि भाई मनी सिंह होरां दी शहादत दा कारण की सीगा, उन्हां दी शहादत किन्हां कारणां नूं मुख रख के होई सीगी। सो पट्टी साहब, देश विदेश दीआं संगतां प्रोग्राम इतिहास दे पन्नियां दे विच जानना चाहुंदियां ने कि भाई मनी सिंह जी दी शहादत दे मुख कारणां दी गल करिए तां ओह किहड़े कारण सन जिन्हां करके शहादत जिहड़ी आ ओह हुंदी आ, ते शहादत फिर जदों हुंदी आ तां किवें दा उत्थे दा वातावरण सी, जदों किवें भाई मनी सिंह पहुँचदे आ ते किवें उन्हां दा बंद कट्टिया जांदा आ, तां उस वेले ओह किवें अकाल पुरख दी गुरबाणी दे विच लीन सन। मैं चाहूँगा कि देश विदेश दीआं संगतां दे नाल विस्तार तौर दे उत्ते तुसीं इह जानकारी सांझी करो। भाई मनी सिंह जी जदों तलवंडी साहिब आए ने जी, ते गुरु साहब ने कहा भी भाई जी तैयारी कर लो, आपां जिहड़ा वा श्री गुरु ग्रंथ साहिब दी रचना करनी जी, ते भाई साहिब नूं नाल लै के गुरु साहब दे बोली गए ने ते ओह लिखी गए जी। ओह लिखी गए ने 9 घंटे 9 दिन ते 9 घड़ियां दे विच उहनां ने इह संपूर्ण कीता जी। बहुत थोड़े समय संपूर्ण कीता, 1430 पेज लिखणी। कुछ इतिहासकार कहिंदे भी उहनां दा साथ बाबा दीप सिंह ने किया दित्ता जी, ते उस नूं जिहड़ी असीं कहिंदे दमदमी जी टकसाल दा बीड़ कहिंदे असीं जी, ओह बीड़ जिहड़ी पहली बीड़ सी ਉਹ ਲਿਆ ਕੇ ਗੁਰੂ ਸਾਹਿਬ ਨੇ ਫਿਰ ਦਸਵੇਂ ਪਾਤਸ਼ਾਹ ਨੇ ਇਹਨਾਂ ਨੂੰ ਜਦੋਂ ਅਸੀਂ ਅੰਮ੍ਰਿਤਸਰ ਭੇਜਿਆ ਜੀ, ਅੰਮ੍ਰਿਤਸਰ ਭੇਜ ਕੇ ਕਿਹਾ ਵੀ ਇਹ ਬੀੜ ਜਿਹੜੀ ਆ ਹਰਿਮੰਦਰ ਸਾਹਿਬ ਜਾ ਕੇ ਪ੍ਰਕਾਸ਼ ਕੀਤੀ ਜਾਵੇ ਜੀ। ਅਤੇ ਭਾਈ ਮਨੀ ਸਿੰਘ ਹੋਰਾਂ ਜਿਹੜੀ ਸੀ ਆਪਣੇ ਹੱਥਾਂ ਨਾਲ ਇਹ ਪ੍ਰਕਾਸ਼ ਕੀਤੀ, ਪਹਿਲਾਂ ਹੁਕਮਨਾਮੇ ਲਿਆ ਅਤੇ ਦਰਬਾਰ ਸਾਹਿਬ ਦੇ ਤੀਸਰੇ ਗ੍ਰੰਥੀ ਸੀ। ਪੱਟੀ ਸਾਹਿਬ, ਇੱਥੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਰੋਕਣਾ ਚਾਹੂੰਗਾ ਕਿ ਜਿਹੜੀ ਦਰਬਾਰ ਸਾਹਿਬ ਜਦੋਂ ਅਸੀਂ ਮੱਥਾ ਟੇਕਦੇ ਹਾਂ ਅਤੇ ਉੱਪਰ ਇੱਕ ਬੀੜ ਦੇ ਦਰਸ਼ਨ ਹੁੰਦੇ ਆ, ਉਹੀ ਬੀੜ ਹੈ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ? ਨਹੀਂ, ਜਿਹੜੀ ਬੀੜੀ ਇਹ ਗੱਲ ਕਰਦੇ ਇਹ ਬੀੜ ਜਿਹੜੀ ਸੰਭਾਲੀ ਹੋਈ ਬੀੜ ਜੀ, ਉਹ ਬੀੜ ਨਹੀਂ, ਕਿਉਂਕਿ ਜਿੰਨੀ ਉਹਦੀ ਉਮਰ ਹੋ ਚੁੱਕੀ ਉਸ ਹਿਸਾਬ ਨਾਲ ਜਦੋਂ ਉਹਨੂੰ ਤੁਸੀਂ ਜਿਹੜਾ ਖਿਆ ਖੋਲਦੇ ਹੋ ਨਾ ਜੀ, ਉਹ ਜਿਹੜੇ ਅੰਗ ਭੁਰਦੇ ਜੀ, ਇਸ ਕਰਕੇ ਉਹ ਸੰਭਾਲੀ ਹੋਈ ਬੀੜ ਬੀੜ ਜ਼ਰੂਰ ਹੈਗੀ ਹੈ, ਇਹਦੀ ਗੱਲ ਨਹੀਂ ਹੈਗੀ, ਲੇਕਿਨ ਇਹ ਜਿਹੜੀ ਬੀੜ ਤੁਸੀਂ ਗੱਲ ਦੇ ਉੱਪਰ ਲਿਖੀ ਉਹ 'ਚ ਬੀੜਾਂ ਹੋਰ ਕਈ ਲਿਖੀਆਂ ਪਈਆਂ ਹੈਗੀਆਂ ਜੀ। ਅੱਛਾ, ਜਦੋਂ ਇੱਥੇ ਆਏ ਇਹ ਤੀਸਰੇ ਗ੍ਰੰਥੀ ਸੀ ਦਰਬਾਰ ਸਾਹਿਬ ਦੇ ਵਿੱਚ, ਪਹਿਲੇ ਬਾਬਾ ਬੁੱਢਾ ਜੀ ਜੀ, ਦੂਜੇ ਭਾਈ ਗੁਰਦਾਸ ਜੀ, ਤੀਸਰੇ ਭਾਈ ਮਨੀ ਸਿੰਘ ਜੀ ਜੀ। ਭਾਈ ਮਨੀ ਸਿੰਘ ਜੀ ਇੱਕ ਜਿਹੜੀ ਸੀ ਲਾਹੌਰ ਸਰਕਾਰ ਨਾਲ ਜੇ ਇੱਕ ਬੇਨਤੀ ਕੀਤੀ ਉਹਨਾਂ ਨੂੰ, ਭਾਈ ਅਸੀਂ ਦੀਵਾਲੀ ਮਨਾਉਣਾ ਚਾਹੁੰਦੇ ਹਾਂ ਜੀ, ਹਰ ਸਾਲ ਅਸੀਂ ਬੰਦੀ ਛੋੜ ਦਿਵਸ ਮਨਾਉਂਦੇ ਹਾਂ, ਸਾਨੂੰ ਐਤਕੀ ਦੀਵਾਲੀ ਮਨਾਉਣ ਦਿੱਤੀ ਜਾਵੇ ਜੀ। ਜਕਰੀਆ ਖਾਂ ਜਿਹੜਾ ਸੀ ਉੱਥੋਂ ਦਾ ਸੂਬੇਦਾਰ ਸੀਗਾ, ਉਹਨੇ ਕਿਹਾ ਜੀ ਮਨਾ ਲਓ, ਲੇਕਿਨ ਇਹਦਾ ਤੁਹਾਨੂੰ ਰਜ਼ੀ ਜਜ਼ੀਆ ਦੇਣਾ ਪਏਗਾ। ਅਤੇ ਉਦੋਂ ਕਹਿੰਦੇ ਸੀ 1000 ਟਕਾ ਜੀ, ਮਤਲਬ 5000 ਰੁਪਈਆ ਇਹਨਾਂ ਨੇ ਦੇਣਾ, ਮੰਨ ਲਿਆ ਵੀ ਅਸੀਂ ਦੇ ਦਿਆਂਗੇ ਜੀ। ਲੇਕਿਨ ਜਦੋਂ ਭਾਈ ਸਾਹਿਬ ਨੂੰ, ਭਾਈ ਮਨੀ ਸਿੰਘ ਨੂੰ ਪਤਾ ਲੱਗਾ ਵੀ ਇਹ ਮੁਗਲਾਂ ਦੀ ਨੀਤ, ਜਕਰੀਆ ਖਾਂ ਦੀ ਨੀਤ ਸਾਫ਼ ਨਹੀਂ, ਉਹ ਸੋਚਦਾ ਜੇ ਵੱਡੀ ਗਿਣਤੀ ਸਿੱਖ ਹੋਣਗੇ ਤਾਂ ਇੱਕੇ ਵਾਰੀ ਇੱਥੇ ਤੋਪਾਂ ਚਲਾ ਕੇ ਬੰਦੂਕਾਂ ਚਲਾ ਕੇ ਸਾਰੇ ਮਾਰ ਦਿਆਂਗੇ ਜੀ। ਅਤੇ ਭਾਈ ਸਾਹਿਬ ਨੇ ਫਿਰ ਜਿਹੜੇ ਸੀ ਸਿੰਘਾਂ ਨੂੰ ਜੰਗਲਾਂ ਸਿਹੜੇ ਭੇਜ ਦਿੱਤੇ ਵੀ ਤੁਸੀਂ ਨਾ ਆਇਓ, ਇੱਥੇ ਜਿਹੜੀ ਨੀਤ ਖਰਾਬ ਹੈਗੀ ਇਹਦੀ ਆਪਣੇ ਦੀ ਜਕਰੀਆ ਖਾਂ ਦੀ ਜੀ। ਅਤੇ ਸੰਗਤ ਕੁਛ ਆਈ ਕੁਛ ਨਾ ਆਈ, ਜਦੋਂ ਉਹ ਉਹਨਾਂ ਨੇ ਪੈਸੇ ਜਮ੍ਹਾਂ ਕਰਾਉਣ ਦੀ ਗੱਲ ਕੀਤੀ ਵੀ ਜਜ਼ੀਆ ਦਿਓ ਸਾਨੂੰ 5000 ਰੁਪਈਆ ਤੁਸੀਂ ਕੀਤਾ ਸਾਡੇ ਨਾਲ ਜੀ, ਅਤੇ ਸੰਗਤਾਂ ਨੇ ਕਿਹਾ ਭਾਈ ਸਾਹਿਬ ਤੁਸੀਂ ਚਿੰਤਾ ਨਾ ਕਰੋ, ਆਪਾਂ ਪੈਸੇ ਜਮ੍ਹਾਂ ਕਰਾ ਦਿੰਦੇ ਹਾਂ, ਇਕੱਠੇ ਕਰਕੇ ਜਮ੍ਹਾਂ ਕਰਾ ਦਿੰਦੇ ਹੋ, ਕਹਿੰਦੇ ਸਿੱਪਾ ਨਾ ਬਿਲਕੁਲ ਜੀ ਇਹ ਕੰਮ ਨਹੀਂ ਕਰਨਾ ਆਪਾਂ, ਉਹਨਾਂ ਨੂੰ ਲਾਹੌਰ ਲੈ ਕੇ ਫੜ ਕੇ ਪੈਸੇ ਜਮ੍ਹਾਂ ਕਰਾਓ ਜੀ। ਉਹ ਕਹਿੰਦੇ ਭਾਈ ਸਾਨੂੰ ਮੋਹਲਤ ਦੇ ਦਿਓ, ਵਿਸਾਖੀ ਤਾਂ ਸੀ, ਵਿਸਾਖੀ ਤੱਕ ਇਹ ਪੈਸੇ ਜਮ੍ਹਾਂ ਕਰਾ ਦਿਆਂ, ਐਤਕੀ ਵਿਸਾਖੀ ਤੁਸੀਂ ਸਾਡੀ ਦੀਵਾਲੀ 'ਚ ਲੱਗਣ ਨਹੀਂ ਦਿੱਤੀ ਜੀ, ਤੁਹਾਡੀ 'ਚ ਵੱਧਤੀ ਸਿੱਖਾਂ ਨੂੰ ਮਾਰਨ ਦੀ ਜੀ। ਇੱਕ ਤਾਂ ਇਹ ਗੱਲ ਕਰਕੇ ਜਕਰੀਆ ਖਾਂ ਚਿੜਿਆ ਵੀ ਮੇਰੇ ਮੂੰਹ 'ਤੇ ਸੱਚ ਕਿਉਂ ਬੋਲਿਆ, ਦੂਸਰੀ ਚੀਜ਼ ਬਹਾਨਾ ਇਹ ਸੀ ਵੀ ਪੈਸੇ ਕੁਝ ਨਹੀਂ ਸੀ ਜਮ੍ਹਾਂ ਨਹੀਂ ਕਰਾਇਆ ਤੁਸੀਂ ਜੀ। ਉਹ ਫਿਰ ਭਾਈ ਸਾਹਿਬ ਨੂੰ ਜਦੋਂ ਉੱਥੇ ਫੜ ਕੇ ਖੜਿਆ 1733 ਸਾਲ ਦੇ ਵਿੱਚ, ਅਤੇ ਭਾਈ ਸਾਹਿਬ ਨੂੰ ਹੋਰ ਸਿੰਘ ਵੀ ਸੀਗੇ, ਅਤੇ ਜਦੋਂ ਇਹਨਾਂ ਨੂੰ ਈਦ ਮਨਾਉਣੀ ਸ਼ੁਰੂ ਕੀਤੀ ਵੀ ਤੁਸੀਂ ਮੁਸਲਮਾਨ ਬਣ ਜਾਓ, ਇਹਨਾਂ ਚਿੱਟੇ ਲਫਜ਼ਾਂ 'ਚ ਨਾਂਹ ਕਰ ਦਿੱਤਾ ਵੀ ਮੈਂ ਮੁਸਲਮਾਨ ਨਹੀਂ ਬਣਨਾ ਜੀ। ਅਤੇ ਨਾਲ ਹੀ ਜਕਾਰਿਆਂ ਦੀ ਗੂੰਜ ਦੇ ਵਿੱਚ ਜਿੱਥੇ ਜੇਲ੍ਹ 'ਚ ਬੰਦ ਕੀਤਾ ਸੀ ਉੱਥੋਂ ਸਿੰਘਾਂ ਨੇ ਜਕਾਰੇ ਮਾਰ ਕੇ ਜਿਹੜਾ ਸੀ ਵੰਗਾਰਿਆ ਉਹਨੂੰ ਜਕਰੀਆ ਖਾਂ ਨੂੰ ਵੀ ਅਸੀਂ ਤੇਰੀ ਇੰਨੀ ਮੰਨੋ ਜੋ ਮਰਜ਼ੀ ਕਰ ਲਾ ਜੀ, ਸਿੰਘ ਸ਼ਹੀਦ ਕੀਤੇ ਗਏ। ਤਾਂ ਹੁਕਮ ਹੋਇਆ ਜਕਰੀਆ ਖਾਂ ਦਾ ਵੀ ਜਿਹੜੀ ਸੀ ਇਹ ਭਾਈ ਮਨੀ ਸਿੰਘ ਜਿਹੜਾ ਦਾ ਬੰਦ ਕਰਕੇ ਸ਼ਹੀਦ ਕੀਤਾ ਜਾਵੇ। ਵੇਖੋ ਉਹ ਭਾਣੇ ਚੜ੍ਹਨ ਵਾਲੇ ਵਿਅਕਤੀ ਸੀ ਜੀ, ਜਿਹੜੀਆਂ ਸੰਗਤਾਂ ਕਹਿਣ ਲੱਗੀਆਂ 5000 ਕੋਈ ਵੱਡੀ ਅਮਾਊਂਟ ਨਹੀਂ ਹੈਗੀ, ਅਸੀਂ ਇਕੱਠੇ ਕਰ ਦਿੰਦੇ ਹਾਂ ਭਾਈ ਸਾਹਿਬ ਤੁਸੀਂ ਇਹ ਕੰਮ ਨਾ ਕਰੋ, ਉਹ ਕਹਿੰਦੇ ਨਹੀਂ ਗੁਰੂ ਦਾ ਹੁਕਮ ਹੀ ਹੈ, ਇਹ ਗੁਰੂ ਦਾ ਹੁਕਮ ਆ ਜੀ, ਹੁਕਮ ਨੂੰ ਆਪਾਂ ਨਹੀਂ ਟਾਲ ਸਕਦੇ ਉਹਨੂੰ ਜੀ। ਅਤੇ ਜਦੋਂ ਉਹਨਾਂ ਦਾ ਬੰਦ ਕੱਟਣ ਲੱਗੇ
ਤੇ ਉਹਨਾਂ ਨੇ ਗੁੱਟ 'ਤੇ ਟੋਕਾ ਮਾਰਿਆ ਇੱਥੇ ਜੀ। ਉਹ ਕਹਿੰਦੇ ਨਹੀਂ ਵੀ ਤੈਨੂੰ ਹੁਕਮ ਹੈ ਬੰਦ ਕੱਟਣ ਦਾ ਅਤੇ ਬੰਦ ਇੱਥੋਂ ਮੰਨਦਾ। ਅਤੇ ਪਹਿਲਾਂ ਉਹਨਾਂ ਚੀਚੀ ਦਾ ਟੁੱਟਾ ਇੱਥੋਂ ਕਟਵਾਇਆ ਸੀ ਵੀ ਇੱਥੋਂ ਕੱਟ ਇੱਥੋਂ ਬੰਦ ਹੀ ਕੱਟਣਾ ਅਤੇ ਬੰਦ ਬੰਦ ਕੱਟਿਆ ਸੀ ਉਹਨਾਂ ਜੀ। ਅਤੇ ਬੰਦ ਬੰਦ ਉਹ ਪਾਠ ਕਰਦੇ ਰਹੇ, ਬੰਦ ਕੱਟਦੇ ਰਹੇ, ਉੱਧਰ ਉਹਨਾਂ ਦੇ ਬੰਦ ਬੰਦ ਕੱਟਿਆ ਜਾ ਰਿਹਾ ਸੀ। ਅਖੀਰ ਦੇ ਉੱਤੇ ਜਿਹੜੇ ਅਸੀਂ ਆਖਰੀ ਸਵਾਸ ਨਾ ਆਪਣੀ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਲਿਆ ਜੀ। ਇਹਦੇ ਨਾਲ ਇੱਕ ਹੋਰ ਕਥਾ ਜੁੜਦੀ, ਮੈਂ ਉਹ ਨਾਲ ਕਰਦਿਆਂ ਜੀ। ਕੁਛ ਲੋਕਾਂ ਦੀ ਕਹਾਣੀ ਉਹ ਗੱਲ ਕਹਿੰਦੇ ਵੀ ਭਾਈ ਬੰਨੀ ਸਿੰਘ ਨੇ ਜਿਹੜਾ ਸੀ ਗੁਰੂ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਗੁਰੂ ਗ੍ਰੰਥ ਦੀ ਰਚਨਾ ਕੀਤੀ ਗਈ ਹੈ ਇਹਨੂੰ ਕੀ ਵੱਖੋ ਵੱਖ ਨਹੀਂ ਕਰੇਗਾ, ਜਿਹੜਾ ਵੱਖੋ ਵੱਖ ਨਹੀਂ ਕਰੇਗਾ ਜੇ ਜਿੱਦਾਂ ਉਹ ਕਰੇਗਾ ਉਦੋਂ ਉਹਦੇ ਬੰਦ ਬੰਦ ਕੱਟਿਆ ਜਾਏਗਾ। ਅਤੇ ਭਾਈ ਮਨੀ ਸਿੰਘ ਨੇ ਉਹਨੂੰ ਛੋਟੇ ਛੋਟੇ ਗੁਟਕਿਆਂ ਦੇ ਰੂਪ ਵਿੱਚ ਤਿਆਰ ਕਰਤਾ ਵੀ ਆਹ ਜਪਜੀ ਸਾਹਿਬ ਦਾ ਵਾ, ਆਹ ਰਹਿ ਰਸ ਦਾ ਵਾ, ਸੁਪਣੀ ਸਾਹਿਬ ਦਾ ਵਾ, ਉਹ ਇੱਕ ਟੋਟੇ ਕਰ ਦਿੱਤੇ ਗਏ ਸਾਹਿਬ ਦੇ। ਉਹ ਕਹਿੰਦੇ ਉਹ ਸਰਾਪ ਸੀ ਜੋ ਗੁਰੂ ਸਾਹਿਬ ਦਿੱਤਾ ਸੀਗਾ ਉਹ ਭਾਈ ਮਨੀ ਸਿੰਘ ਨੂੰ ਲੱਗਾ। ਉਹਨਾਂ ਕਿਹਾ ਸੀ ਨਹੀਂ ਕਰ ਰਿਹਾ ਜੀ, ਮੈਂ ਕਿਹੜੇ ਗੁਰੂ ਸਾਹਿਬ ਨੇ ਕਿਹਾ ਸੀਗਾ ਦਸਵੇਂ ਪਾਤਸ਼ਾਹ ਜੀ। ਅਤੇ ਉਹ ਇਹ ਮੈਂ ਇੱਕ ਸਾਖੀ ਹੈ ਇੱਕ, ਲੇਕਿਨ ਮੈਂ ਭਾਵੇਂ ਚ ਵਿਸ਼ਵਾਸ ਨਾ ਕਰਾਂ, ਤੁਸੀਂ ਨਾ ਕਰੋ, ਸ਼ਾਇਦ ਸਰੋਤੇ ਵੀ ਸੁਣਨਾ ਕਰਨ, ਲੇਕਿਨ ਇਹ ਸਾਖੀ ਆਉਂਦੀ ਜੀ। ਲੇਕਿਨ ਸਿਲੀ ਤੇ ਸੀ ਵੀ ਜ਼ਕਰੀਆ ਖਾਨ ਨੇ ਕਿਹਾ ਵੀ ਇਹਦਾ ਜਿਹੜਾ ਮਨੀ ਸਿੰਘ ਹੈ ਇਹਦਾ ਬੰਦ ਬੰਦ ਕੱਟਿਆ ਜਾਵੇ ਜੀ, ਤਾਂ ਕਿ ਬਾਕੀ ਸਿੱਖਾਂ ਨੂੰ ਪਤਾ ਲੱਗ ਸਕਦਾ ਵੀ ਅਸੀਂ ਕਿੱਥੋਂ ਤੱਕ ਪਹੁੰਚ ਸਕਦੇ ਹਾਂ ਜੀ। ਲੇਕਿਨ ਭਾਈ ਮਨੀ ਸਿੰਘ ਨੇ ਜਿਹੜਾ ਜਲਾਸ ਸੀ ਉਹਨੂੰ ਕਿਹਾ ਨਹੀਂ ਤੈਨੂੰ ਹੁਕਮ ਇੱਥੋਂ ਨਹੀਂ ਹੈ, ਤੂੰ ਬੰਦ ਬੰਦ ਕੱਟਣ ਦਾ ਆਇਆ, ਇਹਦੇ 'ਚ ਸੱਚਾਈ ਲੱਗਦੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ। ਤਾਂ ਉਸ ਟਾਈਮ 'ਤੇ ਫਿਰ ਜਿਹੜੀ ਜਕਾਰਿਆਂ ਦੀ ਗੂੰਜ ਦੇ ਵਿੱਚ ਗੁਰਬਾਣੀ ਪੜ੍ਹਦੇ ਉਹਨਾਂ ਦੀ ਸ਼ਹਾਦਤ ਦਿੱਤੀ ਜੀ, ਉਹਦੇ ਵਿੱਚ ਵੇਖ ਕੇ ਕਹਿੰਦੇ ਸੀ ਕੰਧਾਂ ਵੀ ਰੋਂਦੀਆਂ ਸੀ ਜੀ ਵੀ ਇਹ ਲੋਕ ਕਿਹੜੀ ਮਿੱਟੀ ਦੇ ਬਣਿਆ, ਕਿਹੜਾ ਅੰਮ੍ਰਿਤ ਜਿਹੜਾ ਇਹਨਾਂ ਨੂੰ ਪਿਆਇਆ ਗਿਆ, ਜਿਹੜੇ ਅੰਮ੍ਰਿਤ ਕਰਕੇ ਜਿਹੜੇ ਇਹਨੂੰ ਖੌਫ ਹੀ ਕੋਈ ਨਹੀਂ ਹੈਗਾ। ਫਿਰ ਜਦੋਂ ਤੁਸੀਂ ਬੰਦ ਕੱਟਦੇ ਹੋ ਮਾੜੀ ਜੀ ਸਾਡੇ ਇੱਥੇ ਸੂਈ ਚੁੱਭ ਜੇ ਤਾਂ ਅਸੀਂ ਜਿਹੜੀ ਉਹ ਹੀ ਕਰਨ ਲੱਗ ਪੈਂਦੇ ਹਾਂ, ਦਰਦ ਹੁੰਦੀ ਹੈ। ਉਹ ਬੰਦ ਕੱਟਿਆ ਬਾਣੀ ਉਹ ਟੋਕ ਜਿਹੜਾ ਰੱਖਿਆ ਸੀ ਅੱਡਾ ਉੱਤੇ ਹੱਥ ਰੱਖਿਆ ਵਾ, ਟੋਕੇ ਵੱਜ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਉਹਨੂੰ ਚਿੰਤਾ ਹੀ ਨਹੀਂ ਹੈਗਾ ਜੀ, ਉਹਨੇ ਮਹਿਸੂਸ ਨਹੀਂ ਵੀ ਮੇਰਾ ਕੱਟਿਆ ਜਾ ਰਿਹਾ ਬੰਦ ਬੰਦ। ਇਹ ਐਡੀ ਵੱਡੀ ਕੁਰਬਾਨੀ ਸੀ ਉਹਨਾਂ ਦੀ ਜੀ। ਇਤਿਹਾਸ ਦੇ ਪੰਨਿਆਂ ਦੇ ਵਿੱਚ ਤੁਸੀਂ ਲਾ ਲਓ ਕਿਤੇ ਵੀ ਕੋਈ ਵਿਖਾ ਦਿਓ ਜੀ ਵੀ ਇਹੋ ਜਿਹੀ ਕਿਸੇ ਦੀ ਕੁਰਬਾਨੀ ਹੋਈ, ਸਿੱਖ ਧਰਮ ਤੋਂ ਇਲਾਵਾ ਕਿਸੇ ਵੀ ਕੁਰਬਾਨੀ ਨਹੀਂ ਮਿਲਦੀ ਜੀ। ਸੋ ਬਿਲਕੁਲ ਇਸ ਗੱਲ ਤੋਂ ਪਤਾ ਲੱਗਦਾ ਆ ਕਿ ਭਾਈ ਮਨੀ ਸਿੰਘ ਕਿੰਨੀ ਮਹਾਨ ਸ਼ਖਸੀਅਤ ਸਨ ਅਤੇ ਗੁਰੂ ਨਾਲ ਉਹਨਾਂ ਦਾ ਕਿੰਨਾ ਸੁਨੇਹ ਸੀਗਾ, ਕਿੰਨਾ ਪਿਆਰ ਸੀਗਾ ਕਿ ਉਹਨਾਂ ਨੇ ਅੰਤਲੇ ਸਮੇਂ ਤੱਕ ਵੀ ਗੁਰਬਾਣੀ ਜਿਹੜੀ ਆ ਉਸਦਾ ਜਾਪ ਕੀਤਾ ਅਤੇ ਆਪਣਾ ਬੰਦ ਬੰਦ ਕਟਵਾ ਕੇ ਸ਼ਹਾਦਤ ਦਾ ਜਿਹੜਾ ਜਾਮ ਆ ਉਹ ਪੀਤਾ। ਭਾਈ ਮਨੀ ਸਿੰਘ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਵਿੱਚ ਗੱਲਬਾਤ ਕਰ ਰਹੇ ਹਾਂ। ਸਿੱਖ ਧਰਮ ਦੀ ਗੱਲ ਕਰੀਏ ਤਾਂ ਉਮਰ ਜਿਹੜੀ ਆ ਉਹ ਬਹੁਤੀ ਮਾਇਨੇ ਨਹੀਂ ਰੱਖਦੀ ਜੇਕਰ ਇਤਿਹਾਸ ਦੇ ਉੱਤੇ ਝਾਤ ਪਾਈ ਜਾਵੇ, ਪਰ ਫਿਰ ਵੀ ਪੱਟੀ ਸਾਹਿਬ ਮੈਂ ਜਾਣਨਾ ਚਾਹੂੰਗਾ ਕਿ ਭਾਈ ਮਨੀ ਸਿੰਘ ਹੋਰਾਂ ਦੀ ਜਿਸ ਵੇਲੇ ਸ਼ਹਾਦਤ ਹੁੰਦੀ ਆ ਉਸ ਵੇਲੇ ਉਹਨਾਂ ਦੀ ਉਮਰ ਕਿੰਨੀ ਸੀ? ਮੇਰਾ ਖਿਆਲ ਹੈ ਜੀ ਸਿੱਖ ਧਰਮ ਦੇ ਵਿੱਚ ਮੈਂ ਨਹੀਂ ਪੜ੍ਹਿਆ ਕਿਤੇ ਜੀ, ਲੇਕਿਨ ਗੁਰੂ ਸਾਹਿਬ ਨੇ ਉਹਨਾਂ ਦੇ ਕਰਤੱਵ ਵੇਖ ਕੇ, ਉਹਨਾਂ ਦਾ ਕਾਰਜ ਵੇਖ ਕੇ, ਸਿੱਖੀ ਪ੍ਰਤੀ ਉਹਨਾਂ ਦਾ ਪਿਆਰ ਦੇਖ ਕੇ ਉਹਨਾਂ ਨੂੰ ਦੀਵਾਨ ਦਾ ਖਿਤਾਬ ਦਿੱਤਾ ਸੀ ਜੀ ਭਾਈ ਮਨੀ ਸਿੰਘ ਨੂੰ ਜੀ, ਦੀਵਾਨ ਭਾਈ ਮਨੀ ਸਿੰਘ ਨੇ ਜੀ। ਅਤੇ ਭਾਈ ਮਨੀ ਸਿੰਘ ਨੇ ਦੋ ਕਿਤਾਬਾਂ ਵੀ ਲਿਖੀਆਂ ਸੀਗੀਆਂ ਜੀ, ਇੱਕ ਜਨਮ ਸਾਖੀ ਰਤਨਵਾਲੀ ਜੀ, ਇੱਕ ਸਿੱਖਾਂ ਦੀ ਭਗਤ ਮਾਲਾ ਜੀ, ਇਹ ਦੋ ਬੁੱਕਸ ਵੀ ਲਿਖੀਆਂ ਸੀ ਉਹਨਾਂ ਨੇ ਜੀ। ਔਰ ਜਿਹੜੀ ਗੱਲ ਤੁਸੀਂ ਉਹਨਾਂ ਦੀ ਸ਼ਹਾਦਤ ਦੀ ਕੀਤੀ ਗੱਲ, ਜਦੋਂ ਉਹਨਾਂ ਦੀ ਸ਼ਹਾਦਤ ਹੁੰਦੀ ਉਹਨਾਂ ਦੀ 90 ਸਾਲ ਦੀ ਉਮਰ ਸੀਗੀ ਜੀ, ਅਤੇ 90 ਸਾਲ ਦਾ ਇੱਕ ਬਜ਼ੁਰਗ ਨੂੰ ਵੇਖ ਕੇ ਤਾਂ ਬੰਦਾ ਵੈਸੇ ਹੀ ਕਹਿੰਦਾ ਯਾਰ ਛੱਡੋ ਪਰਾਂ ਬਜ਼ੁਰਗ ਹੈਗੇ ਇਹਨਾਂ ਦਾ, ਤਾਂ ਵੈਸੇ ਕਹਿੰਦੇ ਜੀ ਦਿਮਾਗ ਠੀਕ ਨਹੀਂ ਹੋਇਆ, ਨਹੀਂ ਮੰਨਦੇ ਵੱਖਰੀ ਗੱਲ। ਲੇਕਿਨ ਜਿਹੜੇ ਮੁਗਲ ਸੀ, ਮੁਗਲ ਕਹਿੰਦੇ ਸੀ ਨਹੀਂ ਸਾਡੇ ਤੋਂ ਉੱਪਰ ਕੋਈ ਹੈ ਹੀ ਨਹੀਂ, ਜ਼ਕਰੀਆ ਖਾਂ ਵਰਗੇ ਤਾਂ ਆਪਣੇ ਨੂੰ ਰੱਬ ਸਮਝਦੇ ਸੀਗੇ। ਲੇਕਿਨ ਗੁਰੂ ਸਾਹਿਬ ਨੇ ਉਹਦਾ ਭਾਣੇ 'ਚ ਰਹਿ ਕੇ ਉਹਦੇ ਹਰ ਸਵਾਲ ਦਾ ਜਵਾਬ ਦਿੱਤਾ, ਉਹਦੀ ਹਰ ਮੁਸੀਬਤ ਦਾ ਟਾਕਰਾ ਕੀਤਾ, ਅਤੇ ਉਹਦਾ ਟਾਕਰਾ ਕਰਦੇ ਕਰਦੇ ਜਿਹੜੇ ਸੀ 90 ਸਾਲ ਦੀ ਉਮਰ ਦੇ ਵਿੱਚ 1734 ਦੇ ਵਿੱਚ ਉਹ ਨਿਖਾਲ ਚੌਂਕ ਹੈ ਲਾਹੌਰ ਦੇ ਵਿੱਚ ਜੀ, ਜਿੱਥੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਜੀ। ਬਿਲਕੁਲ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਰਵਣ ਕਰ ਰਹੀਆਂ ਨੇ। ਭਾਈ ਮਨੀ ਸਿੰਘ ਜੀ ਦੇ ਜੀਵਨ ਦੇ ਉੱਤੇ ਸਮੁੱਚੀ ਗੱਲਬਾਤ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਬੜੇ ਸੁੰਦਰ ਵਿਚਾਰਾਂ ਦੀ ਸਾਂਝ ਸਰਦਾਰ ਜਸਵੀਰ ਸਿੰਘ ਜੀ ਪੱਟੀ ਕਰ ਰਹੇ ਨੇ। ਸੋ ਕਿਵੇਂ ਭਾਣੇ ਦੇ ਵਿੱਚ ਰਹਿਣਾ ਆ, ਕਿਵੇਂ ਆਪਣੇ ਗੁਰੂ ਦੀ ਗੱਲ ਮੰਨਣੀ ਆ, ਕਿਵੇਂ ਗੁਰਬਾਣੀ ਦੇ ਨਾਲ ਜੁੜੇ ਰਹਿਣਾ ਆ, ਇਸ ਗੱਲ ਨੂੰ ਜੇਕਰ ਕਿਸੇ ਨੇ ਸਮਝਣਾ ਆ ਤਾਂ ਭਾਈ ਮਨੀ ਸਿੰਘ ਦੀ ਉਦਾਹਰਨ ਜਿਹੜੀ ਆ ਉਹ ਸਾਹਮਣੇ ਆਉਂਦੀ ਆ ਕਿ ਕਿਵੇਂ ਉਹਨਾਂ ਨੇ ਭਾਣੇ ਦੇ ਵਿੱਚ ਰਹਿ ਕੇ ਗੁਰੂ ਸਾਹਿਬ ਦੀ ਗੱਲ ਜਿਹੜੀ ਆ ਉਹ ਵੀ ਮੰਨੀ ਅਤੇ ਨਾਲ ਗੁਰਬਾਣੀ ਦੇ ਨਾਲ ਵੀ ਜੁੜੇ ਰਹੇ। ਜਦੋਂ ਉਹ
अठवें पातशाह जी श्री गुरु हरकृष्ण साहब जी ज्योति जो समा गए ने सचखंड पहना कर गए ने। तो भाई मनी सिंह जी उस वेले माता सुलखनी जी के नाल फिर इतने आके ने बाबा काले जी वो बाबा काले भी रहे ने उदो उन्होंने उम्र 20 साल थी सिर्फ जी काफ़ी देर उत्थे रहे ने मतलब चार गुरु साहब के नाल उन्होंने काम किया जी बाबा बुढ़ा जी ने छे गुरु साहब ने किया जी इन्हों ने चार गुरु साहब ने किया जी जेडे भाई रूपा जी ने जी जेडे मालवे के हुए ने उन्होंने नाते गुरद्वारे वजह है उत्थे जी भाई रूपा जी ने भी जोड़े से पांच गुरु साहब के नाल जोड़े से अपना जीवन बसर किया जी कई लड़ाइया लड़िया गुरुघर की जी बहुत सेवा की थी। जी तो इस करके मैं सोचता भी भाई मनी सिंह का जोड़ा सारी जिंदगी का जोड़ा से गुरु साहब का समय ज़्यादा निकलिया जी भावें वह अठवीं हो भावें नौवीं हो भावें दसवें हो जी तो चार गुरु साहब ने सेवा करके उन्होंने एक नवी एक चेतना पैदा की साडे समाज के जी तो गुरबाणी के अंदर माहिर से भी जिते भी जाते उ दरबार लाते अपना बकायदा संगतान जोड़ा से वह मार्ग देंगे सच के मार्ग से चलन का उपदेश देंगे तो गुरु साहब ने ड्यूटी ने लाई होंगी सी भाई तुम शाम जो सवेरे तो संगतान में जोड़े असं बचन साझे करने जी संगत जो भाई मनी सिंह जी दरबार लाते अपना जो करते व्याख्या करते गुरबाणी की जी तो उदो वी गिनती कट्ठिया होंगे सी जी अंत के उ ਭੱਟੀ ਸਾਹਿਬ ਜਾਣਨਾ ਚਾਹੂੰਗਾ ਕਿ ਜੇਕਰ ਸ਼ਖਸੀਅਤ ਦੀ ਗੱਲ ਕੀਤੀ ਜਾਵੇ ਤਾਂ ਭਾਈ ਮਨੀ ਸਿੰਘ ਦੀ ਸ਼ਖਸੀਅਤ ਜਿਹੜੀ ਆ ਉਸ ਦਾ ਕਿਵੇਂ ਮੁਲਾਂਕਣ ਕਰੋਗੇ ਕਿਵੇਂ ਦੀ ਸ਼ਖਸੀਅਤ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਉਂਦੀ ਆ ਤੁਸੀਂ ਉਹਨਾਂ ਦੀ ਸ਼ਖਸੀਅਤ ਨੂੰ ਜਿਹੜਾ ਆ ਉਹ ਕਿਵੇਂ ਦੇਖਦੇ ਹੋ ਭਾਈ ਮਨੀ ਸਿੰਘ ਇੱਕ ਸੱਚੀ ਸੁੱਚੀ ਜੀ ਗੁਰੂ ਨੂੰ ਸਮਰਪਿਤ ਜੀ ਅਕਾਲਪੁਰ ਦੇ ਪਾਣੀ ਵਿੱਚ ਰਹਿਣ ਵਾਲੀ ਸ਼ਖਸੀਅਤ ਜੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਵਿਅਕਤੀ ਇਹਨਾਂ ਚੀਜ਼ਾਂ ਨੂੰ ਪਰਣਾਇਆ ਜਾਂਦਾ ਵਾ ਜੀ ਉਹਨੂੰ ਫਿਰ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਡਰ ਨਹੀਂ ਰਹਿੰਦਾ ਜੀ ਨਾ ਉਹ ਕਿਸੇ ਵਿਅਕਤੀ ਕੋਲੋਂ ਡਰਦਾ ਵਾ ਨਾ ਕਿਸੇ ਰਾਜ ਕੋਲੋਂ ਡਰਦਾ ਵਾ ਜੀ ਨਾ ਕਿਸੇ ਹੋਰ ਚੀਜ਼ ਤੋਂ ਡਰਦਾ ਵਾ ਜੀ ਉਹ ਤਾਂ ਫਿਰ ਉਹਦੇ ਪਾਣੀ 'ਚ ਰਹਿ ਕੇ ਕਿਉਂਕਿ ਸਾਡੀ ਜਿਹੜੀ ਗੁਰਬਾਣੀ ਹੈ ਸਾਡੇ ਗੁਰੂ ਸਾਹਿਬ ਦਾ ਸਿਧਾਂਤ ਹੈ ਸਾਡੀ ਗੁਰੂ ਸਾਹਿਬ ਸਿੱਖਿਆਵਾਂ ਨੇ ਜੀ ਉਹ ਸਾਨੂੰ ਇਹੋ ਹੀ ਸੰਦੇਸ਼ ਦਿੰਦੀਆਂ ਨੇ ਜੀ ਭਾਈ ਸੱਚ 'ਤੇ ਪਹਿਰਾ ਦੇਣਾ ਵਾ ਜੀ ਸੰਕਲਪ ਸੱਚ ਦਾ ਰੱਖਣਾ ਵਾ ਜੀ ਲੋਕ ਸੇਵਾ ਕਰਨੀ ਆ ਜੀ ਅਤੇ ਅਕਾਲ ਦੇ ਪਾਣੀ 'ਚ ਜੀ ਅਕਾਲ ਪੁਰਖ ਦੇ ਪਾਣੀ 'ਚ ਰਹਿ ਕੇ ਜੀਵਨ ਬਸਰ ਕਰਨਾ ਵਾ ਜੀ ਜਿਹੜਾ ਵਿਅਕਤੀ ਉਹਨਾਂ ਦੀ ਇਸ ਜਿਹੜਾ ਉਹਨਾਂ ਆਚਰਨ ਸੀਗਾ ਜੀ ਉਹ 'ਤੇ ਪਹਿਰਾ ਦੇਵੇਗਾ ਅਤੇ ਮੈਂ ਸੋਚਦਾ ਵੀ ਅੱਜ ਦੀ ਡੇਟ ਦੇ ਵਿੱਚ ਉਹਨੂੰ ਕੋਈ ਆਂਚ ਨਹੀਂ ਆਏਗੀ ਜੀ ਅਤੇ ਗੁਰਬਾਣੀ ਵੀ ਸਾਨੂੰ ਇਹੋ ਕੁਝ ਸਿਖਾਉਂਦੀ ਆ ਜੀ ਗੁਰਬਾਣੀ ਵੀ ਜੀਣ ਜਾਚ ਅਤੇ ਭਾਈ ਮਨੀ ਸਾਹਿਬ ਨੇ ਗੁਰਬਾਣੀ ਤੋਂ ਜੀਵਨ ਜਾਚ ਸਿੱਖੀ ਜੀ ਅਤੇ ਆਪਣਾ ਬੰਧ ਬੰਧ ਪੁਟਾ ਕੇ ਜਿਹੜਾ ਸੀ ਆਪਣਾ ਜੀਵਨ ਜਿਹੜਾ ਸੀ ਉਹ ਲਿਖ ਕੇ ਪੱਥ ਦੇ ਲਾ ਗਏ ਜੀ ਸੋ ਬਿਲਕੁਲ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਭਾਈ ਮਨੀ ਸਿੰਘ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਆ ਉਹਨਾਂ ਨੂੰ ਯਾਦ ਕਰਦਿਆਂ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਅੱਜ ਦੀ ਗੱਲਬਾਤ ਜਿਹੜੀ ਆ ਉਹ ਅਸੀਂ ਕੀਤੀ ਇਸ ਗੱਲਬਾਤ ਤੋਂ ਬਹੁਤ ਸਾਰੀਆਂ ਵਿਦੇਸ਼ ਦੇ ਵਿੱਚ ਰਹਿੰਦੀਆਂ ਸਿੱਖ ਸੰਗਤਾਂ ਜਿਹੜੀਆਂ ਆ ਉਹ ਅਤੇ ਉੱਥੋਂ ਦਾ ਜਿਹੜਾ ਯੂਥ ਆ ਉਸ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਗ੍ਰਹਿਣ ਕਰਨ ਨੂੰ ਮਿਲਦਾ ਆ ਕਿ ਇੱਕ ਸੱਚਾ ਸਿੱਖ ਕੀ ਹੁੰਦਾ ਆ ਅਤੇ ਉਹ ਕਿਵੇਂ ਗੁਰੂ ਸਾਹਿਬ ਦੇ ਦਰਸਾਏ ਹੋਏ ਮਾਰਗ ਦੇ ਉੱਤੇ ਚੱਲਦਿਆਂ ਜੇਕਰ ਉਸਨੂੰ ਸ਼ਹਾਦਤ ਵੀ ਦੇਣੀ ਪੈਂਦੀ ਆ ਤਾਂ ਉਸਨੂੰ ਵੀ ਖਿੜੇ ਮੱਥੇ ਪ੍ਰਵਾਨ ਕਰਦਾ ਆ ਇਸੇ ਤਰ੍ਹਾਂ ਦੀ ਹੀ ਮਹਾਨ ਪੰਥ ਦੀ ਸ਼ਖਸੀਅਤ ਸਨ ਭਾਈ ਮਨੀ ਸਿੰਘ ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਵਾ ਕੇ ਸ਼ਹਾਦਤ ਦਾ ਜਿਹੜਾ ਜਾਮ ਆ ਉਹ ਪੀਤਾ ਉਹਨਾਂ ਦਾ ਪਾਵਨ ਪਵਿੱਤਰ ਅਸਥਾਨ ਲਾਹੌਰ ਦੇ ਵਿੱਚ ਅੱਜ ਵੀ ਸੁਸ਼ੋਭਿਤ ਆ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜਿੱਥੇ ਉਹਨਾਂ ਦਾ ਬੰਦ ਬੰਦ ਕੱਟਿਆ ਗਿਆ ਸੋ ਜਦੋਂ ਵੀ ਕਿਤੇ ਤੁਹਾਨੂੰ ਪਾਕਿਸਤਾਨ ਵਿੱਚ ਜਾਣ ਦਾ ਮੌਕਾ ਮਿਲਦਾ ਆ ਤਾਂ ਤੁਸੀਂ ਜ਼ਰੂਰ ਉਸ ਅਸਥਾਨ ਦੇ ਦਰਸ਼ਨ ਦਦਾਰੇ ਕਰਕੇ ਆਇਓ ਅਤੇ ਉਸ ਮਹਾਨ ਸ਼ਖਸੀਅਤ ਭਾਈ ਮਨੀ ਸਿੰਘ ਜੀ ਦੇ ਬਾਰੇ ਦੇ ਵਿੱਚ ਵੀ ਜ਼ਰੂਰ ਉੱਥੋਂ ਪੜ੍ਹ ਕੇ ਸੁਣ ਕੇ ਆਇਓ ਕਿ ਉਹ ਕਿਵੇਂ ਦੀ ਸ਼ਖਸੀਅਤ ਸਨ ਇਹ ਸਿੱਖ ਚੈਨਲ ਦਾ ਇੱਕ ਨਿਮਾਣਾ ਯਤਨ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਰਾਹੀਂ ਕਰਕੇ ਸੰਗਤਾਂ ਤੱਕ ਭਾਈ ਮਨੀ ਸਿੰਘ ਦੇ ਸ਼ਹੀਦੀ ਦਿਹਾੜੇ ਦੀ ਜਾਣਕਾਰੀ ਅਤੇ ਉਹਨਾਂ ਦੇ ਸਮੁੱਚੇ ਜੀਵਨ ਦੇ ਉੱਤੇ ਗੱਲਬਾਤ ਕਰਕੇ ਇਹ ਜਾਣਕਾਰੀ ਪਹੁੰਚਾਈ ਆ ਸੋ ਆਸ ਕਰਦੇ ਹਾਂ ਕਿ ਪ੍ਰੋਗਰਾਮ ਇਤਿਹਾਸ ਦੇ ਪੰਨਿਆਂ ਵਿੱਚੋਂ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਵੇਗਾ ਸੋ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਜਸਵੀਰ ਸਿੰਘ ਜੀ ਪੱਟੀ ਹੁਰਾਂ ਦਾ ਜਿਨ੍ਹਾਂ ਨੇ ਇਸ ਸੰਬੰਧ ਦੇ ਵਿੱਚ ਸਾਰੀ ਜਾਣਕਾਰੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਤੱਕ ਅਤੇ ਯੂਥ ਤੱਕ ਪਹੁੰਚਾਈ ਸੋ ਫਿਰ ਹਾਜ਼ਰ ਹੋਵਾਂਗੇ ਨਵੇਂ ਐਪੀਸੋਡ ਦੇ ਵਿੱਚ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਅਤੇ ਇੱਥੇ ਹੀ ਆਗਿਆ ਚਾਹਾਂਗੇ
ਤੇ ਇੱਥੇ ਹੀ ਬੁਲਾਉਂਦੇ ਹਾਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।